تساں میں منت گزارش مننی ہے جو جتنی دیر میں پڑھاں توجہ میرے والے پاس رہے تاکہ میرا لفظ میرا حرف ضائع نہ ہوئے۔ اجازت ہے ڈیوٹی پاک شروع کریے جی۔ وہ رزق بن کر ولایت کا راز دیتی رہی، دس محرم ماتمی زنجیر دا پرسہ پڑھ دین، خون دا ماتم کر دین۔ کچھ لوگ آ جاندے نو آ کے آ دین، تو خون دا پرسہ پڑھے اے زنجیر مارے نی، نماز پڑھن تو پہلا غسل کر لے۔ ایک واری بھائی سارے آ کو تاکہ مینوں پتہ لگے میرا میسج میرا پیغام جناب تک پہنچ رہا ہے، کیا دین نماز پڑھن تو پہلا بھائی جنہاں نو سمجھ پی ہوندی ایک واری او تو بولو نماز پڑھن تو پہلا غسل کر لے۔ میں آدھا میرا ویر میرا بھائی گل انج نہیں، وہ رزق بن کر ولایت کا راز دیتی رہی، وہ رزق بن کر ولایت کا راز دیتی رہی، عطائے رب اولاد بھی آواز دیتی رہی، میں کر کے خون کا ماتم جو کبریا کو جھکا، میری پشت پہ بوسے نماز دیتی رہی۔ اور ساکری علالی مولی تک بھی سارے یا علی خیبر دا میدان تواڈی محبت نو ویکھ کے، بابا جی تواڈی محبت نو ویکھ کے، چار سطراں ہور تواڈی عظیم سماعتاں دے حوالے، خیبر دا میدان علی بادشاہ دے سامنے مرحب آیا ہے، مرحب دے سامنے علی بادشاہ۔ مولا فرمایا اپنا تعارف کرا تو کون ہے، بے توجہ میرے والے پاسے رہے، پہلے میں گزارش کیتی ہے جو جتنی دیر پڑھنا ہے ویکھنا میرے والے پاسے۔ مولا فرمایا اپنا تعارف کرا تو کون ہے، آدھا میرا نام مرحب، لوگ میرا نام تلواراں تے لکھ دین۔ توجہ بھائی، میرا نام مرحب، لوگ میرا نام تلواراں تے لکھ دین۔ تو ڈسا کون ہے، مولا فرمایا میں امیر المومنین ہاں۔ بندہ شیعہ ہوئے، شیعہ دے گھر جمعہ ہوئے، ماں دی جھولی چو علی ولی اللہ نصیب ہویا ہوئے، ہو نہیں سکدا جو میں علی بادشاہ فضائل پڑھا تے بندہ سامنے بے کے چپ کر جاوے، غرور فخر نہیں مالکان دی عطا تے مانے۔ مولا فرمایا میں امیر المومنین ہاں، میں باب علوم ہاں، میں تاج اولیاء ہاں، میں ثابت قدم ہاں، میں حسرت مومنین ہاں، میں دلیل اکبر ہاں، میں ذاکر اکبر ہاں، میں ساقی کوثر ہاں، میں شیر خدا ہاں، میں ذرب ید اللہ ہاں، میں عین اللہ ہاں، میں غالب علی کل غالب ہاں، میں فاروق اعظم ہاں، میں قسیم النار والجنہ ہاں، میں وارث منبر سلونیہ، میں ہادی رہنا۔ بادشاہ فرمایا من عرش تے ہم جلی یادن، عرب اچ علی یادن، لوت کو سادن، قلم تے منصوبہ دن، ترک اچ تدبیر آدن، فلسطین یوشا دن، مشرکین اچ موت الامر آدن۔ اللہ نے نام علی رکھا ہے، ابو طالب نے نام ذہی رکھا ہے، پینگے چ میری ماں نے میرا نام حیدر رکھا ہے۔ او بندہ بولے جس نو سمجھ آوے، تسی جیو۔ بادشاہ فرمایا میں امیر علیہ السلام لنگر زمین و آسمانا، انگوستری عرش مولا دا نگی ہیں، نبی دیدی دام سارا، اللہ دا خانہ زادہ، محمد دا دمادہ، نبیان دی لاجہ، محشر دا جاجہ، غریبان دا کاجہ، کعبے دا آجہ، سیدان دا راجہ۔ تو اڈی سونی چوپ دی قسمے، علی بادشاہ دے چہرے تے اللہ دا جلال آیا، بادشاہ مرحب دے پاسے دے کیا دے نہ شجا، تو کی حد انتہا میری گرفت میں، میں خال کے حیات ہوں قضا میری گرفت میں، تمہاری جرتیں برملا میری گرفت میں۔ پہلے بندے تو لاکھ کے اس آخری حلالی موالی تک پوری توجہ۔ بادشاہ فرمایا میں جب بھی چاہوں تیغ سے قضا کے ہاتھ کاٹ دوں، میں چاہوں تو زمین کو تیرے ساتھ کاٹ دوں۔ ہاتھ چاہ کے نعرہ حیدری، اعوذ باللہ من الشیطان اللعین الرجیم، بسم اللہ الرحمن الرحیم۔ قرآن دی ابتدا تے مل کے سلاوا، یا علی بادشاہ تو تو علی، الحمدللہ رب العالمین، صلوات و سلام علی اشرف الانبیاء مرسلین، ذرا ٹھہر وجہ نہیں جا سکتے۔ اسی جیو معاشر دا میدان، ٹولیا دے ٹولے جنت جا رہے، نک ٹولا بڑا بھولا جاندے دل چرولا۔ ملائکہ رو کیا کدے بھائی جنت اچ، فرشتے آدھے جنت وچ تہانوں کر لینے آ، ذرا امال تے چیک کراؤ۔ ادھر نہیں اے ویکھو ساڈے امال، اے نمازاں، اے روزے، اے گداڑیاں سارے ٹبرے دے حصے دیاں، اے آ ویکھو ایک شنگاں دا کوڑا وی روکے ہے،
ਜੁਮਲਾ ਮੇਰਾ ਨਹੀਂ ਮੇਰੇ ਉਸਤਾਦ ਮੋਹਤਰਮ ਦਾ ਮਾਲਕ ਮੇਰੇ ਉਸਤਾਦ ਮੋਹਤਰਮ ਦੇ ਦਰਜਾਤ ਬੁਲੰਦ ਫਰਮਾਵੇ। ਹੁਣ ਦੁੱਖ ਲੱਗਣਾ ਉਸ ਬੰਦੇ 'ਤੇ ਬਾਬਾ ਜੀ ਜਿਹੜਾ ਸ਼ੀਆ ਹੋਇਆ ਅਤੇ ਫਿਰ ਮੇਰੇ ਨਾਲ ਨਾ ਬੋਲਿਆ। ਐ ਵੇਖੋ ਜੀ, ਇੱਕ ਸ਼ੀਆਂ ਦਾ ਘੋੜਾ ਵੀ ਰੋਕੇ ਆਏ, ਪਰ ਇਸ ਤੇ ਮੂੰਹ ਹੱਥ ਚਪੇੜ ਮਾਰ ਕੇ ਦੇਣ, ਜਿਨ੍ਹਾਂ ਦਾ ਘੋੜਾ ਰੋਕਿਆ ਜੇ ਅੱਜ ਉਹਨਾਂ ਦੇ ਕਾਬੂ ਆ ਗਏ ਹੋ। ਆਏ ਹਾਏ, ਆ ਦਿਨ ਸਾਰੇ ਅਮਲ ਪੂਰੇ ਨੇ, ਇੱਕ ਅਮਲ ਘਾਟੇ। ਤਵੱਜੋ ਬਈ, ਸਾਰੇ ਅਮਲ ਪੂਰੇ ਨੇ ਬਾਬਾ ਜੀ, ਇੱਕ ਅਮਲ ਘਾਟੇ, ਸਾਰੇ ਅਮਲ ਪੂਰੇ ਨੇ, ਇੱਕ ਅਮਲ ਘਾਟੇ। ਆ ਦਿਨ ਪਿਛੜ ਜਾ, ਜਿਹੜਾ ਅਮਲ ਅਸਾਂ ਨੇ ਕੀਤਾ ਉਸ ਅਮਲ ਦੀ ਅਸੀਂ ਅੱਲਾ ਤੋਂ ਮਾਫੀ ਮੰਗ ਲੈਂਦੇ ਹਾਂ। ਪਰ ਇੱਥੇ ਜਾਟ ਮਾਰੀ ਉਲੂ ਦਾ ਪੱਠਾ, ਤੈਨੂੰ ਪਤਾ ਕੋਈ ਨਹੀਂ ਅਮਲ ਉਹ ਕੋਈ ਨਹੀਂ ਜਿਹਦੇ ਸਦਕੇ ਇਹ ਅਮਲ ਕਬੂਲ ਆਉਂਦੇ। ਬੋਲੀ ਬੋਲੀ ਮੇਰੇ ਨਾਲ ਜਿਹਨੂੰ ਸਮਝ ਆਵੇ, ਜਿਹਦੇ ਸਦਕੇ ਇਹ ਅਮਲ ਕਬੂਲ ਆਉਂਦੇ। ਤਾਂ ਉੱਥੇ ਆਖਿਆ ਜ਼ਰਾ ਠਹਿਰ ਵੰਜੋ, ਨਹੀਂ ਜਾ ਸਕਦੇ ਕਿਉਂ, ਤੁਸਾਂ ਮੁਜਰਮ ਹੋ ਸਰਕਾਰੀ ਰਿਓ ਦੀਨ ਚਿਹਰਾ ਫੇਰੀ ਕਰਦੇ। ਇੱਥੇ ਨਹੀਂ ਚੱਲਣੀ ਹੁਸ਼ਿਆਰ, ਇੱਥੇ ਨਹੀਂ ਚੱਲਣੀ ਇੰਜ ਨਹੀਂ ਵੀ ਸਾਰੇ ਹਲਾਲੀ ਮਾਲੀ ਮਿਲ ਕੇ, ਇੱਥੇ ਨਹੀਂ ਚੱਲਣੀ। ਆ ਦਿਨ ਉਹ ਵੇਖ ਸਿੱਧੇ ਜੰਨਤ ਜਾ ਰਹੇ ਨੇ, ਉਹ ਵੇਖ ਸਿੱਧੇ ਜੰਨਤ ਜਾ ਰਹੇ ਨੇ ਬਾਬਾ ਜੀ, ਉਹ ਵੇਖ ਸਿੱਧੇ ਜੰਨਤ ਜਾ ਰਹੇ ਨੇ। ਉਹਨਾਂ ਨੂੰ ਰੋਕਦਾ ਕੋਈ ਨਹੀਂ, ਉਹਨਾਂ ਨੂੰ ਪੁੱਛਦਾ ਕੋਈ ਨਹੀਂ, ਉਹ ਵੇਖ ਸਿੱਧੇ ਜੰਨਤ ਜਾ ਰਹੇ ਨੇ। ਫਰਿਸ਼ਤੇ ਇਹਨਾਂ ਦੇ ਪਾਸ ਵੇਖਿਆ ਦੇਣ, ਓ ਅੱਲਾ ਇਹਨਾਂ ਹੱਥਾਂ ਨੂੰ ਸਲਾਮ। ਤੁਸੀਂ ਜੀਓ ਤੁਸੀਂ ਜੀਓ, ਪਾਕ ਸਈਦਾ ਤੁਹਾਡੇ ਤੇ ਰਾਜ਼ੀ ਹੋਵੇ, ਪਾਕ ਮਖਦੂਮਾ ਕਿਸੇ ਕਮੀਨੇ ਦਾ ਮੁਹਤਾਜ ਨਾ ਕਰੇ। ਵਕਤ ਹੋਵੇ ਆ ਤਾਂ ਤਫਸੀਲ ਨਾਲ ਪੜ੍ਹਾਂ। ਸਾਰਿਆਂ ਦਾ ਦਿਲ ਹੈ ਜੀ, ਫਿਰ ਆਖਾਂ ਸਤਰ। ਅੱਛਾ, ਮੈਂ ਸਤਰ ਦੁਬਾਰਾ ਉਂਝ ਆਖਣੀ ਹੈ ਜਿਵੇਂ ਮੈਂ ਅੱਗੇ ਆਖੀ, ਅਤੇ ਤੁਸਾਂ ਵੀ ਉਂਝ ਸੁਣਨੀ ਹੈ ਜਿਵੇਂ ਅੱਗੇ ਸੁਣੀ ਜੇ। ਅਦਨ ਵੇਖ ਸਿੱਧੇ ਜੰਨਤ ਜਾ ਰਹੇ ਨੇ, ਉਹਨਾਂ ਨੂੰ ਰੋਕਣ ਵਾਲਾ ਕੋਈ ਨਹੀਂ, ਉਹਨਾਂ ਨੂੰ ਪੁੱਛਦਾ ਕੋਈ ਨਹੀਂ, ਉਹ ਵੇਖ ਸਿੱਧੇ ਜੰਨਤ ਜਾ ਰਹੇ ਨੇ। ਫਰਿਸ਼ਤੇ ਇਹਨਾਂ ਦੇ ਪਾਸ ਵੇਖ ਕੇ ਦੇਣ, ਓ ਅੱਲਾ ਸੁਣੇ ਬਿਰਦ ਅਲੀ ਦਾ ਯਾਰ, ਹੱਥ ਚਾ ਕੇ ਨਾਰਾ ਹੈਦਰੀ। ਤੁਸੀਂ ਜੀਓ, ਤੁਹਾਡੀ ਕਿਆ ਬਾਤ ਹੈ। ਸ਼ਬੀਰ ਸਰਦਾਰ ਦੇ ਆਜ਼ਾਦਾਰ ਜ਼ਿੰਦਾਬਾਦ, ਸਾਦਾਤ ਉਜ਼ਾਮ ਜ਼ਿੰਦਾਬਾਦ। ਬਾਬਾ ਜੀ ਆਪਣੇ ਸਵਾਦ ਮੋਹਤਰਮ ਦਾ ਮੇਰੇ ਭਾਈ ਜਾਨ ਤਸ਼ਰੀਫ ਫਰਮਾਨ, ਅਤੇ ਇਹਨਾਂ ਦੀ ਦੁਆ ਦਾ ਅਸਰ ਹੈ ਮਾਲਕ ਸਦਾ ਮੇਰੇ ਉਸਤਾਦ ਮੋਹਤਰਮ ਦਾ ਬੂਹਾ ਵਸਦਾ ਰੱਖੇ। ਇਹ ਉਹਨਾਂ ਦੀਆਂ ਜੁੱਤੀਆਂ 'ਚ ਆਉਣ ਦਾ ਅਸਰ ਹੈ, ਵਗਰਨਾ ਸਾਡੀ ਔਕਾਤ ਨਹੀਂ ਜੋ ਬਾਦਸ਼ਾਹਾਂ ਦਾ ਜ਼ਿਕਰ ਕਰੀਏ। ਉਸ ਫਕੀਰ ਦੀ ਦੁਆ ਦਾ ਅਸਰ। ਕਸੀਦੇ ਦਾ ਸ਼ੇਰ ਸੁਣਾਉਣਾ ਆਪਣੇ ਉਸਤਾਦ ਮੋਹਤਰਮ ਦਾ, ਪੁਰਾਣਾ ਕਸੀਦਾ। ਅੱਛਾ, ਮਾਫ਼ੀ ਮੰਗ ਕੇ, ਪੁਰਾਣਾ ਸਿਰਫ ਵਿੱਚ ਮੁਸ਼ਕਲ ਦੇ ਨਹੀਂ, ਪੁਰਾਣੇ ਹੋਰ ਵੀ ਬੜੇ ਕਸੀਦੇ ਨੇ ਜੀ। ਆ ਬਜ਼ੁਰਗ ਸਾਰੀ ਜ਼ਿੰਦਗੀ ਇੱਕ ਕਸੀਦਾ ਤਾਂ ਨਹੀਂ ਨਾ ਪੜ੍ਹਦੇ ਰਹੇ ਇੰਝ। ਅੱਛਾ, ਇੱਕ ਗੁਜ਼ਾਰਿਸ਼ ਹੈ, ਇੱਕ ਮਿੰਨਤ ਹੈ, ਇੱਕ ਵਾਰੀ ਕੋਸ਼ਿਸ਼ ਕਰੋ ਹੱਥ ਦੁਆ ਦੇ ਬੁਲੰਦ ਕਰੋ। ਦੁਆ ਮੰਗਣ ਲੱਗਾ, ਕਾਇਨਾਤ ਦੇ ਵੱਡੇ ਬਾਦਸ਼ਾਹ ਦਾ ਜ਼ਿਕਰ ਹੈ, ਇਮਾਮ ਮਜਲਸੇ ਇਮਾਮ ਹੁਸੈਨ ਬਾਦਸ਼ਾਹ, ਤੂੰ ਮੇਰਾ ਦਿਲ ਚਾਹੁੰਦਾ ਜੋ ਮੈਂ ਕਾਇਨਾਤ ਤੋਂ ਵੱਡੀ ਦੁਆ ਮੰਗਾਂ। ਤੁਹਾਡਾ ਵੀ ਦਿਲ ਹੈ ਜੀ ਦੁਆ ਮੰਗੀਏ? ਹਾਂ, ਦੀਦਾਰ ਕਰਾਂ ਚੰਨ ਐਸ ਕੇਰੀ ਦਾ, ਦੀਦਾਰ ਕਰਾਂ। ਦੁਆ ਪਸੰਦ ਆਈ ਹੈ ਜੀ ਬਾਬਾ ਜੀ, ਜਿਹੜੀ ਜਿਹੜੀ ਜਾ ਤੇ ਹਲਾਲੀ ਮੋਲੀ ਤਸ਼ਰੀਫ ਫਰਮਾਓ। ਫਰਦੇਸਾਨੀ ਪੜ੍ਹਨੇ ਜਨਾਬ ਦੇ ਦਿਲਾਂ ਤੇ ਰਕਮ ਕਰਨ ਲੱਗਾ, ਮਾਫੀ ਮੰਗ ਕੇ। ਅਗਰ ਸਮਝ ਨਾ ਆਵੇ ਤੁਹਾਨੂੰ ਛੁੱਟੀ ਏ, ਬੇਸ਼ੱਕ ਨਾ ਬੋਲਿਆ। ਅਗਰ ਸਮਝ ਆਈ ਮਤ ਮੇਰਾ ਹੱਕ ਮੈਨੂੰ ਜ਼ਰੂਰ ਦੇਣਾ, ਕਿਉਂ ਅਸਾਂ ਹੱਕ ਦੇਣ ਵਾਲਿਆਂ ਨੂੰ ਮੰਨਿਆ, ਹੱਕ ਰੱਖਣ ਵਾਲਿਆਂ ਨੂੰ ਨਹੀਂ। ਫਿਰ ਦੁੱਖ ਲੱਗਣਾ ਜੇ ਇਸ ਬੰਦੇ ਨੂੰ ਸਮਝ ਆਈ ਤਾਂ ਫਿਰ ਮੇਰੇ ਨਾਲ ਨਾ ਬੋਲਿਆ। ਭਾਈਜਾਨ, ਭਾਈਜਾਨ ਤੋਂ ਲੱਗ ਕੇ ਉਸ ਆਖਰੀ ਹਲਾਲੀ ਮੁਹਾਲੀ ਤੱਕ ਦੀਦਾਰ ਕਰਾ।
ਤੁਹਾਡੇ ਤੇ ਆਪਣੇ ਅਕੀਦੇ ਦੀ ਤਰਜਮਾਨੀ ਪਿਆ ਕਰਦਾ। ਸਾਡੀ ਸ਼ੀਆਂ ਦੀ ਕਿਹੜੀ ਦੁਆ ਏ, ਸਾਡੀ ਕਿਹੜੀ ਹਸਰਤ ਏ, ਅਸੀਂ ਸ਼ੀਆ ਕਿਆ ਚਾਹੁੰਦੇ ਹਾਂ, ਦੀਦਾਰ ਕਰਾ ਚੰਨ ਅਸਕਰੀ ਦਾ। ਸਾਰੇ ਹਲਾਲੀ ਮੁਹਾਲੀ ਹੱਥ ਚਾ ਕੇ ਨਾਰਾ ਹੈਦਰੀ ਦੀਦਾਰ ਕਰਾ ਚਾਲਾ ਕਿਸੇ ਕਮੀਨੇ ਦੇ ਮੁਹਤਾਜ ਨਾ ਹੋਵਣ, ਇਹ ਹੱਥ ਕਬਰ ਦੀਆਂ ਕੰਨਾਂ ਤੱਕ ਕਿਸੇ ਬਿਸਮਿਲ੍ਲਾ ਕਰਾਂ ਮੈਂ ਮੈਂ ਲੱਖ ਵਾਰੀ ਆਖ ਤੁਸੀਂ ਜੀਓ ਐਡਾ ਸੋਹਣਾ ਪੈ ਸੁਣਦੇ ਹੋ, ਮੈਂ ਸਾਰਾ ਦਿਨ ਨਾ ਰਵਾਂ, ਐਡਾ ਸੋਹਣਾ ਪੈ ਸੁਣਦੇ ਹੋ, ਪਾਕ ਸੈਯਦਾ ਕਿਸੇ ਕਮੀਨੇ ਦਾ ਮੁਹਤਾਜ ਨਾ ਕਰੇ। ਹਾਂ ਦੀਦਾਰ ਕਰਾਂ ਹੁਕਮ ਕੀਤਾ ਜੇ ਦੁਬਾਰਾ ਬਾਬਾ ਜੀ, ਹੁਣ ਮੈਂ ਸਤਰ ਬਦਲਾ ਕੇ ਆਖਣ ਲੱਗਾ। ਆ ਬੋਲੋ ਨਾ ਮੁਹੰਮਦ ਵਾ ਆਖਰੋ, ਨਾ ਮੁਹੰਮਦ ਵਾ ਉਸੋ ਤੋਂ, ਨਾ ਮੁਹੰਮਦ ਵਾ ਕੁੱਲੋ, ਨਾ ਮੁਹੰਮਦ ਨਬੀਆਂ ਦੇ ਸੁਲਤਾਨ ਦਾ ਫਰਮਾਨ, ਸਾਡਾ ਪਹਿਲਾ ਵੀ ਮੁਹੰਮਦ, ਸਾਡਾ ਆਖਰੀ ਵੀ ਮੁਹੰਮਦ, ਸਾਡਾ ਦਰਮਿਆਨ ਵਾਲਾ ਵੀ ਮੁਹੰਮਦ, ਅਸੀਂ ਸਾਰੇ ਦੇ ਸਾਰੇ ਮੁਹੰਮਦ। ਅੱਛਾ ਇਹ ਬਾਬਾ ਜੀ ਸਾਡੇ ਦਿਲ ਦੀ ਹਸਰਤ ਹੈ ਭਾਈ ਜਾਨ ਲਾਕਰ ਸਾਹਿਬ, ਸਾਡੇ ਦਿਲ ਦੀ ਹਸਰਤ ਹੈ ਦੀਦਾਰ ਕਰਾ ਚੰਨ ਅਸਕਰੀ ਦਾ। ਬਾਬਾ ਜੀ ਇੱਕ ਕਾਬੇ ਦੀ ਹਸਰਤ ਹੈ, ਇੱਕ ਅੱਲਾ ਦੇ ਘਰ ਦੀ ਹਸਰਤ ਹੈ। ਮੈਂ ਦੱਸਾਂ ਜੋ ਅੱਲਾ ਦਾ ਘਰ ਕਿਆ ਜਾਂਦਾ ਹੈ, ਕਾਬੇ ਦੀ ਕਿਹੜੀ ਹਸਰਤ ਹੈ, ਇਜਾਜ਼ਤ ਹੈ ਦੱਸੀਏ, ਅੱਲਾ ਦਾ ਘਰ ਕਿਆ ਜਾਂਦਾ ਹੈ। ਤੁਸੀਂ ਜੀਓ ਤੁਸੀਂ ਜੀਓ, ਛੇਤੀ ਛੇਤੀ ਆ ਜਾ ਮੌਲਾ ਤੇਰੀਆਂ ਜ਼ਰੂਰਤਾਂ। ਘਰ ਅੱਲਾ, ਘਰ ਅੱਲਾ ਦਾ ਕਿਹੜੀ ਦੁਆ ਮੰਗਦਾ ਹੈ, ਮੈਂ ਹੱਥ ਵੇਖਣਾ ਜਿਹਦੇ ਦਿਲ ਵਿੱਚ ਅਲੀ ਬਾਦਸ਼ਾਹ ਦੀ ਮੁਹੱਬਤ ਅਤੇ ਹੱਥ ਥੱਲੇ ਰਹਿ ਗਿਆ ਹੈ। ਬਾਬਾ ਜੀ ਤੁਸੀਂ ਉਸ ਆਖਰੀ ਹਲਾਲੀ ਮੁਹਾਲੀ ਤੱਕ ਵੇਖਣਾ, ਉਹ ਕਿਹੜਾ ਹੱਥ ਹੈ ਜਿਹੜਾ ਥੱਲੇ ਰਹਿ ਗਿਆ ਹੈ। ਕਾਬੇ ਦੀ ਕਿਹੜੀ ਅਸਰਤ ਤੇ ਕਾਬਾ ਕਿਆ ਚਾਹੁੰਦਾ ਹੈ, ਜਿਹੜੀ ਜਿਹੜੀ ਜਾ ਤੇ ਹਲਾਲੀ ਮੁਹਾਲੀ ਤਸ਼ਰੀਫ ਫਰਮਾਓ। ਮਾਸ਼ਾਅੱਲਾ ਬੜੀ ਮਨਜ਼ੂਰ ਮਜਲਿਸ, ਮਜਲਿਸ ਪਾਕ ਦਾ ਸਵਾਬ ਪੀਰ ਸੈਦ ਕਲਬ ਅੱਬਾਸ ਦੇ ਜਿਤਨੇ ਮਰਹੂਮੇ ਇਹਨਾਂ ਦੇ ਮਾਲਕ ਉਹਨਾਂ ਦੇ ਦਰਜਾਤ ਬੁਲੰਦ ਫਰਮਾਏ। ਹੁਣ ਜਨਾਬ ਦੇ ਸਾਹਮਣੇ ਖੁਸ਼ਬੂ ਏ ਸ਼ਬਾਜ਼ ਏ ਪਾਕਿਸਤਾਨ ਕਾਰੀ ਉਲ ਕਸੈਦ ਖਜ਼ੀਨਤ ਉਲ ਕਸੈਦ ਰੂਹ ਉਲ ਕਸੈਦ ਜਨਾਬ ਮਲਿਕ ਜ਼ੈਨ ਸਾਜਿਦ ਰੁਕਨ, ਇਹਨਾਂ ਕੇ ਬਾਅਦ ਜਨਾਬ ਮਲਿਕ ਹਸਨ ਸਾਜਿਦ ਰੁਕਨ, ਪੀਰ ਸੈਦ ਗੁਲਸ਼ਨ ਸਜਾਬ ਬਦੀਨ, ਪੀਰ ਸੈਦ ਮੁਜ਼ੰਮਿਲ ਹੁਸੈਨ ਸ਼ਾਹ ਕਤੋਵਾਲ, ਹਰਫ ਆਖਿਰ ਤੇ ਮੁਰੱਕਾ ਦਰ ਲਿਸਾਨ ਗਮ ਨਕਾਸ਼ ਗਮ ਮਸਾਹਿਬ ਕੇ ਬਹਿਰੇ ਬੇਕਨਾ ਜਨਾਬ ਪੀਰ ਸੈਦ ਇਕਬਾਲ ਹੁਸੈਨ ਸ਼ਾਹ ਆਫ ਬਜਾੜ ਵਾਲਾ, ਬਾਜ਼ੂ ਉਠਾ ਉਠਾ ਕੇ ਦਿਖਾਤੇ ਰਹੇ।